ਆ ਨਜ਼ਾਰਾ ਲਿਆ ਦਾਂਗੇ ਤੁਹਾਨੂੰ ਮੈਂ ਦੱਸਾਂ ਕਿਸੇ ਚੀਜ਼ ਦੀ ਚਿੰਤਾ ਨਹੀਂ ਆਊਗੀ ਖੁੱਲੇ ਗੱਫੇ ਆਉਣਗੇ ਰੱਬ ਦੀ ਬਹੁਤ ਬਖਸ਼ੀ ਦਾ ਵਾਧੂ ਹੈ ਤੇ ਮੈਂ ਖੁੱਲੇ ਗੱਫੇ ਟਰਾਲੀਆਂ ਲਿਆ ਦਾਂਗੇ ਤੁਹਾਡੇ ਕੋਲ ਨੋਟਾਂ ਦੀ ਇੱਕ ਬੋਰੀ ਲਾ ਲਿਆ ਦਾ ਨਜ਼ਾਰਾ ਕਿੰਨਾ ਵਧੀਆ ਨਜ਼ਾਰਾ ਦੇ ਦਿੱਤਾ ਤੁਹਾਨੂੰ ਤੁਹਾਨੂੰ ਪਤਾ ਨਹੀਂ ਕਿ ਹੋਣਾ ਕੀ ਪਰਮਾਤਮਾ ਮਿਹਰ ਕਰਦਾ ਆਪਣੀ ਸਰਕਾਰ 5 ਸਾਲ ਹੋਰ ਆ ਜਾਂਦੀ ਮੈਂ ਤੁਹਾਨੂੰ ਕਹਿੰਦਾ ਤੁਸੀਂ ਅਮਰੀਕਾ ਕੈਨੇਡਾ ਨੂੰ ਭੁੱਲ ਜਾਣਾ ਸੀ ਅਸੀਂ ਇਹ ਜੀ ਸੋਚ ਲੈ ਕੇ ਚੱਲੇ ਯਾਰ ਕਾਂਗਰਸੀਆਂ ਤੋਂ ਗ੍ਰਾਂਟ ਲੈਣ ਦੀ ਲੋੜ ਹੀ ਨਹੀਂ ਵੱਧ ਤੋਂ ਵੱਧ ਕੀ ਕਰਨਗੇ ਲੱਖ ਦੇ ਦੇਣਗੇ 2 ਲੱਖ ਦੇ ਦੇਣਗੇ 4 ਲੱਖ ਦੇ ਦੇਣਗੇ 2.5 ਸਾਲਾਂ ਬਾਅਦ ਟਰੱਕ ਲਿਆਊਗਾ ਵੱਡਾ ਨੋਟਾਂ ਦਾ ਲਾ ਲਈ ਬੋਰੀ ਜਿੰਨੀ ਮਰ ਕਹਿੰਦੇ ਜੀ 200 ਕਰੋੜ ਰੁਪਇਆ ਲੱਗਦਾ ਹੈ 200 ਕਰੋੜ ਤੋਂ ਵੱਡੀ ਗੱਲ ਹੁੰਦੀ ਹੈ ਉਹ ਤਾਂ ਬੰਦ ਰਹੇ ਤਾਂ ਇਹ ਸਰ ਸੁਖਬੀਰ ਸਿੰਘ ਬਾਦਲ ਮੀਨਾ ਮੈਥੋਂ ਗ੍ਰਾਂਟਾਂ ਨਾ ਮੰਗਿਓ ਸਰਕਾਰ ਬਣਾ ਮੈਨੂੰ ਦੂਜੇ ਕੰਮ ਕਰ ਲੈਣ ਵੀਰ ਸਿੰਘ ਬਾਦਲ ਇਹਨਾਂ ਤੋਂ ਗ੍ਰਾਂਟ ਲੈਣ ਦੀ ਲੋੜ ਨਹੀਂ ਲੱਖ 2 ਲੱਖ ਲੈਣ ਦੀ ਲੋੜ ਹੀ ਨਹੀਂ ਹੈ ਮੈਂ ਕਹਿੰਦਾ 1.5 ਸਾਲ ਸਾਲੋ ਵੱਡੇ ਟਰਾਲੇ ਲੈ ਕੇ ਆਉਂਦਾ ਨਾ ਲੈ ਕੋਈ ਅੱਜ ਲੋਕਾਂ ਨੂੰ ਜਿਹੜੇ ਮਰਜ਼ੀ ਬਣਾ ਆਈਫੋਨ 7 ਨਵਾਂ ਤੁਸੀਂ ਮੈਂ ਆਈਫੋਨ 7 ਐ ਸਿੱਧਾ ਐਲ ਅਮਰੀਕਾ ਕੈਨੇਡਾ ਤੋਂ ਭੱਜਾ ਇੱਥੇ ਹਰ ਘਰ ਮੁੱਖ ਮੰਤਰੀ ਬਣ ਕੇ 50 ਕਰੋੜ ਰੁਪਏ ਖਾਸ ਦੂੰਗਾ ਤੁਹਾਡੇ ਹਲਕੇ ਦੇਖ ਲਓ ਆ ਤਾਂ ਬਾਕੀ ਤਾਂ ਦੇਣਾ ਦੇਣਾ ਆ ਗਿਫਟ ਜਿੱਤਣੀਆਂ ਠੀਕ ਹੈ ਸਾਡੇ